जितना अपना कवर हो गया सी उन्ना एक बार पढ़ लिया। हाँ वेरी स्ट्रॉन्ग यस हैरी कर लिया राजे। चलो देखो राजे आप फटाफट रिवीजन कर दिया। देखो अपने कार्बोहाइड्रेट्स किया सीगा कि आप कार्बोहाइड्रेट्स नो एक जनरल नेम देने हैं। इधर देखी चलो बोर्ड वाल सैकेराइड्स जिसन वाई सैकेराइड्स रहते जिसन वाई सैकेराइड्स रहते। हाँ पारिश शुगर सैक्रिन स्टैंड्स फॉर शुगर ठीक है ना। सो सिंस कार्बोहाइड्रेट्स का जो बेसिक यूनिट है दैट इज अ शुगर ठीक है ता करके आप इन्हें सैकेराइड्स भी बोलते हैं ठीक है। नाउ सैकेराइड्स कैन बी ऑफ थ्री टाइप्स मोनोसैकेराइड्स ऑलिगोसैकेराइड्स एंड पॉलीसैकेराइड्स। अगर अपना कार्बोहाइड्रेट सिर्फ एक सिंगल शुगर यूनिट का बने है देन इट इज कॉल्ड मोनोसैकेराइड। मोनोसैकेराइड दिया कोई एग्जांपल्स है री दिया मोनोसैकेराइड्स दिया कोई एग्जांपल्स लॉजिकली याद करो ना राजे फिर तो याद करना मतलब कुछ भी नहीं। ग्लूकोज भी तो एक मोनोसैकेराइड है मतलब आपने कोई बहुत हाईफाई एग्जांपल्स नहीं याद करने हैं हमें सिंपल एग्जांपल्स याद रखो। ग्लूकोज इज आल्सो मोनोसैकेराइड ठीक है ना। जो एक सिंगल यूनिट तो कार्बोहाइड्रेट बने है देन इट इज कॉल्ड अ मोनोसैकेराइड। जो दो तो लेके नौ दस यूनिट्स तक बने है देन इट इज कॉल्ड अ डाइसैकेराइड। जो बहुत सारे शुगर शुगर यूनिट्स तो बने है देन इट इज कॉल्ड अ पॉलीसैकेराइड। पॉलीसैकेराइड्स अपन ने तीन किए हैं पाइल केड़े केड़े स्टार्च हाँ जी आशीष और केड़े करण हाँ जी सेलुलोज सेकंड थर्ड ग्लाइकोजन। सो स्टार्च सेलुलोज ग्लाइकोजन ठीक है ना। स्टार्च जेड़ा कि अपन राइस वीट पोटैटोज वगैरह च मिलता है। सेलुलोज जो अपन ग्रीन लीफी वेजिटेबल्स च मिलता है ठीक है ना। आप ग्रीन लीफी वेजिटेबल्स दिया क्यों नहीं कंज्यूम कर सकते ना जी केड़े वाला एंजाइम देख मैं ऑप्शंस देना है मतलब सेलुलोज को डाइजेस्ट करने के लिए केड़ा एंजाइम चाहिए प्रोटीएज अमाइलेज सेलुलेज सेलुलेज है ना। कितना टफ क्वेश्चन है देखो हां ठीक है। सो एमसीक्यूज आर वेरी इजी ठीक है ना। मतलब लॉजिकली याद रखो कितनी खास गल है पीछे एज लगाना है बस है ना। सो सेलुलेज वो जेड़ा एंजाइम है सेलुलोज नु डाइजेस्ट करने लिए बच्चे दैट इज नॉट प्रेजेंट इन आवर स्टमक एंड इंटेस्टाइन या अपनी बॉडी ठीक है ना। जो मोनोसैकेराइड्स होते हैं मतलब जो अपने बेसिकली शुगर्स ने डिपेंडिंग अपॉन कि वो कितने कार्बन्स तो बनी है दे कैन बी ट्राइओज टेट्रोज पेंटोज हेक्सोज। ट्राइओज दी एग्जांपल सी ग्लिसरल्डिहाइड टेट्रोज थ्रीओज एंड एरिथ्रोज पेंटोज राइबोज डीऑक्सीराइबोज ज़ाइलोज। हेक्सोज जिहड़ी अपनी टिपिकल है ग्लूकोज फ्रक्टोज गैलेक्टोज। जे मैं ग्लूकोज ते फ्रक्टोज नु मिला दता है तां मेरे कोल इक डाइसैकेराइड बनदा है केड़ा सुक्रोज ठीक है। जे मैं ग्लूकोज दे नाल इक होर ग्लूकोज जोड़ दंदा है तां माल्टोस। जे मैं ग्लूकोज दे नाल गैलेक्टोज जोड़ दंदा है तां लैक्टोज ठीक है। आपां ग्लूकोज नु ग्रेप शुगर भी बोल दंदे हैं ठीक है। ग्लूकोज नु आपां ग्रेप शुगर भी बोल दंदे हैं। फ्रक्टोज नु आपां फ्रूट शुगर भी बोल दंदे हैं ठीक है। लैक्टोज नु आपां मिल्क शुगर भी बोल दंदे हैं। ताहीं तो तुसीं देखिया होगा कि जिहड़े हाइपरग्लाइसीमिया दे मरीज होंदे ने मतलब जिन्हां नु शुगर दी बीमारी हुंदी है उन्हां नु ग्रेप्स आर स्ट्रिक्टली प्रोहिबिटेड
ਕਿਉਂਕਿ ਤੁਸੀਂ ਡਾਇਰੈਕਟਲੀ ਗਲੂਕੋਜ਼ ਕੰਜ਼ਿਊਮ ਕਰ ਰਹੇ ਹੋਗੇ ਠੀਕ ਹੈ ਨਾ ਤੇ ਤੁਹਾਡੇ ਗਲੂਕੋਨ ਦਾ ਲੈਵਲ ਗਲੂਕੋਜ਼ ਦਾ ਲੈਵਲ ਇੱਕਦਮ ਇਨਕਰੀਜ਼ ਕਰੂਗਾ ਠੀਕ ਹੈ ਨਾ ਅੱਛਾ ਇਸੇ ਕਰਕੇ ਦੇਖ ਚਲੋ ਉਸ ਤੇ ਆਪਾਂ ਬਾਅਦ ਚਾਹੁੰਦੇ ਹਾਂ ਡਨ ਠੀਕ ਹੈ ਹੁਣ ਇਹ ਜਿਹੜੇ ਸ਼ੂਗਰਸ ਨੇ ਇਹ ਅੱਗੇ ਆਪਸ ਚ ਜੁੜ ਕੇ ਆਪਲੇ ਕੰਪਾਊਂਡਸ ਬਣਾਉਂਦੇ ਨੇ ਜੇ ਇਹ ਇਕੱਲੇ ਇਕੱਲੇ ਪ੍ਰੈਜੈਂਟ ਹੈ ਹੁਣ ਦੇਖੋ ਰਾਈਬੋਸ ਪੈਂਟੋਸ ਸ਼ੂਗਰ ਹੈ ਤਾਂ ਰਾਈਬੋਸ ਕਿਹੜੀ ਕੈਟੇਗਰੀ ਚ ਆ ਗਈ ਮੋਨੋਸੈਕਰਾਈਡ ਠੀਕ ਹੈ ਜੇ ਗਲੂਕੋਜ਼ ਤੇ ਫਰਕਟੋਜ਼ ਨੇ ਜੁੜ ਕੇ ਸੁਕਰੋਜ਼ ਬਣਾਤਾ ਸੁਕਰੋਜ਼ ਓਲੀਗੋਸੈਕਰਾਈਡ ਜੇ ਬਹੁਤ ਸਾਰੇ ਗਲੂਕੋਜ਼ ਨੇ ਜੁੜ ਕੇ ਸਟਾਰਚ ਗਲਾਈਕੋਜਨ ਸੈਲੂਲੋਜ਼ ਬਣਾਤਾ ਤਾਂ ਪੋਲੀਸੈਕਰਾਈਡ ਡਨ ਫਿਰ ਆਪਾਂ ਨੇ ਇੱਕ ਵੈਰੀ ਇੰਪੋਰਟੈਂਟ ਕਲਾਸੀਫਿਕੇਸ਼ਨ ਕੀਤੀ ਸੀ ਰਿਡਿਊਸਿੰਗ ਐਂਡ ਨਾਨ ਰਿਡਿਊਸਿੰਗ ਸ਼ੂਗਰਸ ਠੀਕ ਹੈ ਜਿਹੜੀਆਂ ਸ਼ੂਗਰਸ ਟੋਲਰੈਂਸ ਰੀਜੈਂਟ ਫੈਲਿੰਗ ਸੋਲੂਸ਼ਨ ਬੈਨੀਡਿਕਟ ਸੋਲੂਸ਼ਨ ਨੂੰ ਰਿਡਿਊਸ ਕਰ ਸਕਦੀਆਂ ਦੇ ਆਰ ਰਿਡਿਊਸਿੰਗ ਜਿਹੜੀਆਂ ਨਹੀਂ ਕਰ ਸਕਦੀਆਂ ਦੇ ਆਰ ਨਾਨ ਰਿਡਿਊਸਿੰਗ ਕਿਉਂ ਨਹੀਂ ਕਰ ਸਕਦੀਆਂ ਤੇ ਕਿਉਂ ਕਰ ਸਕਦੀਆਂ ਦੇਖੋ ਇੱਕ ਸਿੰਪਲ ਫੰਡਾਲੋਜੀ ਇਹਦਾ ਦੇਖੋ ਆਪਾਂ ਨੇ ਕਿਹਾ ਸੀਗਾ ਕਿ ਜਿਹੜੀ ਗਲੂਕੋਜ਼ ਹੈ ਉਹਦਾ ਸਟਰਕਚਰ ਇਹ ਹੈ ਮੈਂ ਇਕੱਠੇ ਲਿਖਦੇ ਠੀਕ ਹੈ ਡਨ ਇਹ ਗਲੂਕੋਜ਼ ਹੈ ਫਰਕਟੋਜ਼ ਕੀ ਸੀ ਦੇਖੋ ਤੁਸੀਂ ਧਿਆਨ ਨਾਲ ਸੋ ਛੇ ਛੇ ਕਾਰਬਨ ਆਪਾਂ ਨੇ ਪੂਰੇ ਕਰਤੇ ਡਨ ਇਹ ਐਲਡੀਹਾਈਡ ਹੈ ਇਹ ਕੀਟੋਨ ਹੈ ਟੋਲਰੈਂਸ ਰੀਜੈਂਟ ਫੈਲਿੰਗ ਸੋਲੂਸ਼ਨ ਬੈਨੀਡਿਕਟ ਸੋਲੂਸ਼ਨ ਨੇ ਕਿਸ ਤੇ ਕੰਮ ਕਰਨਾ ਹੈ ਐਲਡੀਹਾਈਡ ਜਾਂ ਕੀਟੋਨ ਗਰੁੱਪ ਤੇ ਅੱਛਾ ਇੱਕ ਚੀਜ਼ ਹੋਰ ਅ ਵੈਰੀ ਇੰਪੋਰਟੈਂਟ ਮਿਸਕਨਸੈਪਸ਼ਨ ਧਿਆਨ ਨਾਲ ਸੁਣੋ ਆਪਾਂ ਐਲਡੀਹਾਈਡਸ ਤੇ ਕੀਟੋਨਸ ਤਾਂ ਪੜ੍ਹਦੇ ਹੁੰਦੇ ਹਾਂ ਕਿ ਟੋਲਰੈਂਸ ਫੈਲਿੰਗ ਬੈਨੀਡਿਕਟ ਇਹ ਕਦੋਂ ਯੂਜ਼ ਕਰਦੇ ਹਾਂ ਆਪਾਂ ਜਦੋਂ ਆਪਾਂ ਨੇ ਡਿਫਰੈਂਸ਼ੀਏਟ ਕਰਨਾ ਬਿਟਵੀਨ ਐਲਡੀਹਾਈਡਸ ਐਂਡ ਕੀਟੋਨਸ ਸਾਰੇ ਜਿਹੜੇ ਆਪਣੇ ਐਲਡੀਹਾਈਡਸ ਨੇ ਐਸੀਟਾਲਡੀਹਾਈਡ ਪ੍ਰੋਪਿਨਲਡੀਹਾਈਡ ਬਿਊਟੇਨਲਡੀਹਾਈਡ ਇਹ ਟੈਸਟ ਦੇਣਗੇ ਕੀਟੋਨਸ ਨਹੀਂ ਦੇਣਗੇ ਬਟ ਇੱਥੇ ਇਹਨਾਂ ਦਾ ਕੋਈ ਲੌਜਿਕ ਨਹੀਂ ਸ਼ੂਗਰ ਦੇ ਵਿੱਚ ਚਾਹੇ ਐਲਡੀਹਾਈਡ ਗਰੁੱਪ ਹੈ ਚਾਹੇ ਕੀਟੋਨ ਗਰੁੱਪ ਹੈ ਉਹ ਸਾਰੇ ਇਹਨਾਂ ਨੂੰ ਰਿਡਿਊਸ ਕਰਦੇ ਆ ਦੇ ਵਿਲ ਬੋਥ ਰਿਸਪੋਂਡ ਟੂ ਟੋਲਰੈਂਸ ਬੈਨੀਡਿਕਟ ਫੈਲਿੰਗ ਐਕਸੈਟਰਾ ਸੋ ਇਨਡਾਇਰੈਕਟਲੀ ਤੁਸੀਂ ਇਹ ਵੀ ਕਹਿ ਸਕਦੇ ਹੋ ਕਿ ਜਿਹੜੀਆਂ ਸ਼ੂਗਰਸ ਦੇ ਵਿੱਚ ਐਲਡੀਹਾਈਡ ਜਾਂ ਕੀਟੋਨ ਗਰੁੱਪ ਹੈਗਾ ਉਹ ਤਾਂ ਰਿਡਿਊਸਿੰਗ ਹੈ ਜਿਨ੍ਹਾਂ ਦੇ ਵਿੱਚ ਨਹੀਂ ਹੈਗਾ ਉਹ ਨਾਨ ਰਿਡਿਊਸਿੰਗ ਹੈ ਉਹ ਤੁਸੀਂ ਕਹੋਗੇ ਕਿ ਸਰ ਐਲਡੀਹਾਈਡ ਜਾਂ ਕੀਟੋਨ ਤਾਂ ਸਾਰੀਆਂ ਸ਼ੂਗਰਸ 'ਚ ਹੀ ਹੈ ਕਿਉਂਕਿ ਉਹਨਾਂ ਦੀ ਡੈਫੀਨੇਸ਼ਨ ਕੀ ਹੈ ਆਪਾਂ ਕਾਰਬੋਹਾਈਡਰੇਟਸ ਨੂੰ ਕਿੱਦਾਂ ਡਿਫਾਈਨ ਕੀਤਾ ਸੀ ਕਰੋ ਹਾਂਜੀ ਰਲੇ ਆਪਾਂ ਨੇ ਡਿਫਾਈਨ ਕੀਤਾ ਸੀ ਜੇ ਕਾਰਬੋਹਾਈਡਰੇਟਸ ਆਰ ਡਿਫਾਈਨਡ ਐਸ ਆਪਟੀਕਲੀ ਐਕਟਿਵ ਬਸ ਬਸ ਦੀ ਤੁਹਾਨੂੰ ਆਪਟੀਕਲੀ ਐਕਟਿਵ ਐਲਡੀਹਾਈਡਸ ਜਾਂ ਆਪਟੀਕਲੀ ਐਕਟਿਵ ਪੋਲੀਹਾਈਡਰੋਕਸੀ ਐਲਡੀਹਾਈਡਸ ਜਾਂ ਕੀਟੋਨਸ ਵਿਚ ਆਰ ਰਿਕੁਆਇਰਡ ਫਾਰ ਦਾ ਗਰੋਥ ਆਫ ਦਾ ਬੋਡੀ ਠੀਕ ਹੈ ਸੋ ਕੈਮਿਸਟਰੀ ਦੇ ਪੁਆਇੰਟ ਆਫ ਵਿਊ ਨਾਲ ਤਿੰਨ ਡੈਫੀਨੇਸ਼ਨ ਨੇ ਐਲਡੀਹਾਈਡਿਕ ਜਾਂ ਕੀਟੋਨਿਕ ਆਪਟੀਕਲੀ ਐਕਟਿਵ ਤੇ ਪੋਲੀਹਾਈਡਰੋਕਸੀ ਬਹੁਤ ਸਾਰੇ ਓ ਐਚ ਗਰੁੱਪਸ ਹੈ ਆਪਣੇ ਕੋਲ ਠੀਕ ਹੈ ਹੁਣ ਦੇਖੋ ਲੋ ਸੋ ਇੱਕ ਰਿਜ਼ਲਟ ਤਾਂ ਹੈਗਾ ਕਿ ਜਿੰਨੀਆਂ ਵੀ ਸ਼ੂਗਰਸ ਆਗਲੀ ਕੈਟਾਗਰੀ ਦੀਆਂ ਨੇ ਉਹ ਸਾਰੀਆਂ ਰਿਡਿਊਸਿੰਗ ਹੈ ਰਾਈਬੋਜ਼ ਜ਼ਾਈਲੋਜ਼ ਥ੍ਰੀਓਜ਼ ਐਰੀਥਰੋਜ਼ ਗਲੂਕੋਜ਼ ਫਰਕਟੋਜ਼ ਗਲੈਕਟੋਜ਼ ਜਿਹੜੀਆਂ ਮਰਜ਼ੀ ਕਿਉਂਕਿ ਉਹਨਾਂ ਕੋਲ ਇੱਕ ਨਾ ਇੱਕ ਗਰੁੱਪ ਤਾਂ ਹੋਊਗਾ ਐਲਡੀਹਾਈਡ ਜਾਂ ਕੀਟੋਨ ਜਦੋਂ ਉਹਨਾਂ ਦੇ ਦੋ ਗਰੁੱਪਸ ਜੁੜ ਕੇ ਜਦੋਂ ਦੋ ਸ਼ੂਗਰਸ ਜੁੜ ਕੇ ਜਾਂ ਦੋ ਤੋਂ ਵੱਧ ਜੁੜ ਕੇ ਇੱਕ ਸਿੰਗਲ ਸ਼ੂਗਰ ਬਣ ਜੂਗੀ ਫਿਰ ਆਪਾਂ ਨੂੰ ਦੇਖਣਾ ਪਊਗਾ ਨਾ ਕਿ ਨਵੀਂ ਦੇ ਵਿੱਚ ਗਰੁੱਪ ਹੈਗਾ ਕਿ ਨਹੀਂ ਹੈਗਾ ਹੁਣ ਦੇਖੋ ਜਦੋਂ ਗਲੂਕੋਜ਼ ਤੇ ਗਲੂਕੋਜ਼ ਜੁੜ ਕੇ ਮਾਲਟੋਜ਼ ਬਣਦੀ ਹੈ ਹਨਾ ਗਲੂਕੋਜ਼ ਤੇ ਗਲੂਕੋਜ਼ ਜੁੜ ਕੇ ਮਾਲਟੋਜ਼ ਬਣਦੀ ਹੈ ਕੀ ਹੁੰਦਾ ਇੱਕ ਦਾ ਐਲਡੀਹਾਈਡ ਤੇ ਦੂਜੇ ਦਾ ਐਂਡ ਵਾਲਾ ਕਾਰਬਨ ਜੁੜ ਜਾਂਦਾ ਹੈ ਯਾਨੀ ਕਿ ਦੂਸਰੇ ਦਾ ਤਾਂ ਐਲਡੀਹਾਈਡ ਖਾਲੀ ਰਹਿ ਗਿਆ ਸੋ ਰਿਡਿਊਸਿੰਗ ਹੈ ਜਦੋਂ ਗਲੂਕੋਜ਼ ਤੇ ਫਰਕਟੋਜ਼ ਜੁੜ ਕੇ ਸੁਕਰੋਜ਼ ਬਣਦੀ ਹੈ ਬੌਂਡਿੰਗ ਇੱਥੋਂ ਹੁੰਦੀ ਹੈ ਠੀਕ ਹੈ ਯਾਨੀ ਕਿ ਦੋਨੋਂ ਐਲਡੀਹਾਈਡ ਤੇ ਕੀਟੋਨਿਕ ਗਰੁੱਪ ਕੀ ਹੋ ਗਏ ਖਤਮ ਜਦੋਂ ਖਤਮ ਹੀ ਹੋ ਗਏ ਤਾਂ ਆਪਣੇ ਕੋਲ ਕੋਈ ਐਕਟਿਵ ਗਰੁੱਪ ਵੀ ਨਹੀਂ ਬਚਿਆ ਤਾਂ ਸ਼ੂਗਰ ਵਿਲ ਬੀ ਨਾਨ ਰਿਡਿਊਸਿੰਗ ਪੱਲੇ ਪਈ ਗੱਲ ਮੇਰੀ ਗੱਲ ਸਮਝ ਗਏ ਨਾ ਤੁਸੀਂ ਸੋ ਹੁਣ ਇਹ ਧਿਆਨ ਚ ਰੱਖਣਾ ਹੈ ਕਿ ਆਪਣੇ ਕੋਲ ਨਾਨ ਰਿਡਿਊਸਿੰਗ ਸ਼ੂਗਰ ਸਿਰਫ ਇੱਕੋ ਹੀ ਇਕਲੌਤੀ ਹੈ ਸੁਕਰੋਜ਼ ਹਾਂ ਕਾਰਬੋਹਾਈਡਰੇਟਸ ਆਪਣੇ ਕੋਲ ਸੁਕਰੋਜ਼ ਪਲੱਸ ਕਿਹੜੇ ਹੋ ਗਏ ਪੋਲੀਸੈਕਰਾਈਡਸ ਸਟਾਰਚ ਗਲਾਈਕੋਜਨ ਐਂਡ ਸੈਲੂਲੋਜ਼ ਡਨ ਫਿਰ ਆਪਾਂ ਨੇ ਇਹ ਵੀ ਕੀਤਾ ਸੀ ਕਿ ਗਲੂਕੋਜ਼ ਦੇ ਦੋ ਆਈਸੋਮਰਸ ਨੇ ਐਲਫਾ ਗਲੂਕੋਜ਼ ਐਂਡ ਬੀਟਾ ਗਲੂਕੋਜ਼
ਦੋਨਾਂ ਦੇ ਵਿੱਚ ਪਾਇਲ ਕੀ ਡਿਫਰੈਂਸ ਸੀਗਾ ਰਾਜੇ ਐਲਫਾ ਤੇ ਬੀਟਾ ਦੇ ਵਿੱਚ? ਸ਼ਿਵਮ ਰੋਬਿਨ ਹਾਂ ਹੈਰੀ ਸਰ ਉਹਦੇ ਵਿੱਚ ਹਾਈਡ੍ਰੇਸ਼ਨ ਹਾਈਡ੍ਰੇਸ਼ਨ ਕਾਦੀ ਰੋਟੇਸ਼ਨ ਦਾ ਰਹੇ ਜਦੋਂ ਖਾਂਦੇ ਲੋਕ ਚਰਮਾਂ ਦੇ ਹੁੰਦੇ ਸੀਗੇ ਉਦੋਂ ਜਿਹੜਾ ਫਸਟ ਕਾਰਬਨ ਦੇ ਉੱਪਰ ਜਿਹੜਾ ਪਹਿਲੇ ਕਾਰਬਨ ਦੇ ਉੱਪਰ HOH HOH ਐਲਫਾ ਦੇ ਵਿੱਚ OH ਨੀਚੇ ਲਾਣਾ ਹੈ ਬੀਟਾ ਦੇ ਵਿੱਚ OH ਉੱਪਰ ਲਾਣਾ ਦੈਟਸ ਇਟ ਬਾਕੀ ਸਭ ਕੁਝ ਸੇਮ ਹੈ ਠੀਕ ਹੈ ਦੂਸਰਾ ਐਲਫਾ ਦੀ ਆਪਟੀਕਲ ਰੋਟੇਸ਼ਨ ਇਜ਼ 111 ਡਿਗਰੀ ਬੀਟਾ ਦੀ ਆਪਟੀਕਲ ਰੋਟੇਸ਼ਨ ਕਿੰਨੀ ਸੀ 19.2 ਸੀ ਨਾ 19.2 ਡਿਗਰੀ ਠੀਕ ਹੈ ਜਦੋਂ ਆਪਾਂ ਦੋਨਾਂ ਨੂੰ ਆਪਸ ਚ ਮਿਕਸ ਕਰਦੇ ਹਾਂ ਤਾਂ ਦ ਮਿਕਸਚਰ ਕੰਟੇਨਸ ਕਿੰਨੇ ਪਰਸੈਂਟ ਐਲਫਾ 36 ਬੀਟਾ ਇਜ਼ 64 ਤੇ ਦੋਨਾਂ ਦੀ ਆਪਟੀਕਲ ਰੋਟੇਸ਼ਨ ਮਿਲਾ ਕੇ ਕਿੰਨੀ ਬਣ ਜਾਂਦੀ ਹੈ 52.5 ਡਨ ਬੱਚੇ ਠੀਕ ਹੈ ਸੋ ਇਹ ਆਪਣੇ ਮਤਲਬ ਦਿਸ ਇਜ਼ ਆਲ ਅਬਾਊਟ ਮੋਟਾ ਮੋਟਾ ਜਿਹਾ ਕਾਰਬੋਹਾਈਡਰੇਟਸ ਠੀਕ ਹੈ ਹੁਣ ਦੇਖੋ ਕਮ ਔਨ ਟੂ ਦ ਲਾਸਟ ਪੇਜ ਅੱਛਾ ਇੱਕ ਚੀਜ਼ ਤੁਸੀਂ ਖੁਦ ਮੈਨੇਜ ਕਰਨੀ ਹੈ ਵੈਰੀ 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 ਇੰਪੋਰਟੈਂਟ ਜੇ ਮੈਂ ਤੁਹਾਨੂੰ ਉਸ ਦਿਨ ਵੀ ਦੱਸਿਆ ਸੀ ਇਹਨੂੰ ਖੁਦ ਕਰੀਓ ਫਿਰ ਇਹਦੇ ਵਿੱਚੋਂ ਤੁਸੀਂ ਦੇਖੋਗੇ ਲਾਸਟ ਈਅਰ ਦੇ ਵਿੱਚ ਤੁਹਾਨੂੰ ਕੁਐਸਚਨਸ ਮਿਲਣਗੇ ਠੀਕ ਹੈ ਇੱਧਰ ਵੇਖੋ ਰਾਜੇ ਮੈਂ ਤੁਹਾਨੂੰ ਕਿਹਾ ਸੀਗਾ ਕਿ ਦਿਸ ਇਜ਼ ਗਲੂਕੋਜ਼ ਠੀਕ ਹੈ ਫਿਰ ਆਪਾਂ ਨੇ ਇਸਦਾ ਇੱਕ ਰਿੰਗ ਸਟਰਕਚਰ ਬਣਾਤਾ ਸੀ ਇਸਦੇ ਐਚ ਨੂੰ ਮੈਂ ਇੱਥੇ ਫਿਊਜ਼ ਕਰਤਾ ਸੀ ਇਹ ਬਣ ਗਿਆ OH ਠੀਕ ਹੈ ਜੇ ਹੁਣ ਆਪਾਂ ਪੁਰਾਣੇ ਸਟਰਕਚਰ ਦੇ ਹਿਸਾਬ ਨਾਲ ਚੱਲੀਏ ਤਾਂ ਇਟ ਇਜ਼ ਐਨ ਐਲਡੀਹਾਈਡ ਜੇ ਹੁਣ ਇਸ ਸਟਰਕਚਰ ਦੇ ਹਿਸਾਬ ਨਾਲ ਚੱਲੀਏ ਇਟ ਇਜ਼ ਨੋ ਮੋਰ ਐਨ ਐਲਡੀਹਾਈਡ ਠੀਕ ਹੈ ਤਾਂ ਆਪਾਂ ਐਨਸੀਆਰਟੀ ਦੀ ਬੁੱਕ ਚੋਂ ਚਾਹੇ ਗਣੇਸ਼ ਦੀ ਬੁੱਕ ਚੋਂ ਪੜ੍ਹ ਲਈਓ ਇੱਕ ਚੀਜ਼ ਖੁਦ ਮੈਨੇਜ ਕਰਨੀ ਹੈ ਕਿ ਐਲਡੀਹਾਈਡਸ ਐਂਡ ਕੀਟੋਨਸ ਦੀਆਂ ਕਿਹੜੀਆਂ ਕਿਹੜੀਆਂ ਰਿਐਕਸ਼ਨਸ ਇਹ ਸ਼ੋ ਕਰਦਾ ਤੇ ਕਿਹੜੀਆਂ ਨਹੀਂ ਕਰਦਾ ਦੇਖੋ ਫੋਰ ਐਗਜ਼ਾਮਪਲ ਆਪਾਂ ਨੇ ਐਲਡੀਹਾਈਡ ਐਂਡ ਕੀਟੋਨਸ ਛੀਤਾ ਸੀ ਤੁਸੀਂ ਦੱਸੋ ਕੀ ਹੋਇਆ ਸੀ ਜਦੋਂ ਮੈਂ ਇਸ ਚ ਪਾਇਆ HCN ਕਰਨ ਕੀ ਹੋਊਗਾ ਇਹਦੇ ਨਿਊਕਲੀਓਫਿਲਿਕ ਐਡੀਸ਼ਨ ਐਚ ਇੱਥੇ ਸੀ ਐਨ ਇੱਥੇ ਪਹਿਲਾਂ ਦੀਆ ਕੌਣ ਅਟੈਕ ਕਰੂਗਾ ਐਚ ਕੇ ਸੀ ਐਨ ਸਮਾਂ ਵੀ ਘਟਾਤਾ ਸੀਗਾ CN negative will attack first nucleophilic addition hundi hai rade typical reactions hai na fir apan ek aur reaction bhi kiti si ki je main is de vich paava NaHSO3 the same h lag juga itthe bachya hoya SO3 Na lag juga itthe theek hai jehda arsh tu keh rahi hai na rade oh odo hunda hai jadon apne kol do hydrogens hon jidda ki NH2 OH H2 ਦੇ ਨਾਲ O ਨਿਕਲ ਜੂਗਾ ਬਾਹਰ ਉਹਦੀ ਜਗ੍ਹਾ ਤੇ ਡਬਲ ਬੌਂਡ NOH ਲੱਗ ਜੂਗਾ ਠੀਕ ਹੈ ਜਦੋਂ ਹਾਈਡ੍ਰੋਕਸਿਲਮੀਨ ਪਾਇਆ ਸੀ ਪ੍ਰੋਡਕਟਸ ਕੀ ਬਣੇ ਸੀ ਆਕਸਾਈਡਸ HCN ਪਾਉਣ ਤੇ ਬਣੇ ਸੀ ਸਿਆਨੋਹਾਈਡ੍ਰਿਨਸ ਠੀਕ ਹੈ ਕੋਈ ਗੱਲ ਨਹੀਂ ਚਲੋ ਹੁਣ ਦੇਖੋ ਜਦੋਂ ਤੁਸੀਂ ਘਰ ਜਾ ਕੇ NCERT ਚੋਂ ਪੜ੍ਹੋਗੇ ਉਹ ਕਹਿਣਗੇ ਇੱਕ ਟੌਪਿਕ ਹੋਊਗਾ ਫੈਕਟਸ ਇਨ ਫੇਵਰ ਆਫ ਓਪਨ ਚੇਨ ਸਟਰਕਚਰ
ਤਾਂ ਉਹਦੇ ਵਿੱਚ ਕੁਝ ਰਿਐਕਸ਼ਨ ਹੁੰਦੀਆਂ ਹੋਣਗੀਆਂ ਐਲਡੀਹਾਈਡਸ ਦੇ ਜਿਹੜੀਆਂ ਉਹ ਸ਼ੋਅ ਕਰਦੇ ਨੇ ਜਿੱਦਾਂ ਕਿ ਆਲਗੀ। ਫਿਰ ਦਿੱਤਾ ਹੋਊਗਾ ਫੈਕਟਸ ਇਨ ਫੇਵਰ ਆਫ ਰਿੰਗਡ ਸਟਰਕਚਰ ਆਫ ਗਲੂਕੋਸ, ਕਿਉਂਕਿ ਉਹਨਾਂ ਦੇ ਵਿੱਚ ਐਲਡੀਹਾਈਡ ਹੈ ਨਹੀਂ, ਤਾਂ ਉਹਨਾਂ ਨੇ ਲਿਖਿਆ ਹੋਊਗਾ ਕਿ ਕੁਝ ਰਿਐਕਸ਼ਨਸ ਇਹ ਸ਼ੋਅ ਨਹੀਂ ਕਰਦੇ, ਉਹਦੇ ਵਿੱਚ ਤੁਹਾਨੂੰ ਮਿਲੂਗੀ ਆਵਲੀ ਰਿਐਕਸ਼ਨ ਕਿ ਦੇ ਡੂ ਨਾਟ ਸ਼ੋਅ ਰਿਐਕਸ਼ਨ ਵਿਦ ਸੋਡੀਅਮ ਬਾਈਸਲਫਾਈਟ। ਮੇਰੀ ਗੱਲ ਸਮਝ ਗਈ ਨਾ ਤੁਸੀਂ? ਸੋ ਇਟ ਪ੍ਰੂਵਸ ਕਿ ਉਹਨਾਂ ਕੋਲ ਐਲਡੀਹਾਈਡ ਗਰੁੱਪ ਹੋ ਵੀ ਸਕਦਾ ਤੇ ਨਹੀਂ ਵੀ ਹੋ ਸਕਦਾ। ਡਨ। ਸੋ ਇਟ ਐਗਜ਼ਿਸਟਸ ਇਨ ਬੋਥ ਦ ਫਾਰਮਸ, ਬੋਥ ਦ ਓਪਨ ਚੇਨ ਐਜ਼ ਵੈਲ ਐਜ਼ ਦ ਕਲੋਜ਼ਡ ਚੇਨ। ਠੀਕ ਹੈ। ਸੋ ਇਹ ਚੀਜ਼ ਤੁਸੀਂ ਐਨਸੀਆਰਟੀ ਜਾਂ ਕਿਹੜੀ ਮਰਜ਼ੀ ਟੈਕਸਟ ਬੁੱਕ ਚੋਂ ਖੁਦ ਮੈਨੇਜ ਕਰਨੀ ਹੈ। ਇਹ ਕੁਐਸਚਨਸ ਆਉਂਦੇ ਰਹੇ, ਗਿਵ ਟੂ ਫੈਕਟਸ ਐਂਡ ਗਿਵ ਟੂ ਰਿਐਕਸ਼ਨਸ ਵਿਚ ਸ਼ੋਅ ਦੈਟ ਗਲੂਕੋਜ਼ ਹੈਜ਼ ਐਨ ਓਪਨ ਚੇਨ ਸਟਰਕਚਰ ਐਟਸੈਟਰਾ ਐਟਸੈਟਰਾ। ਡਨ। So now come on to starch. So dekho, it is a polymer of glucose. Theek hai rade, pata hi hai apan ko. It consists of two parts, ek amylose ek amylopectin. Theek hai, dekho amylose ki hunda rade, hun to dekho dhyan nal aadar de, matlab ohne kuch bhi nahi, again ek condensation process hai. So dekho this is glucose apne paas, third pe hoga na, sorry, theek hai. Now this is glucose. कुछ नहीं है रे, पहले कार्बन का OH, चौथे कार्बन का H, वाटर आउट। ठीक है, दोनों बचे हुए O दे थ्रू हो गए लिंक। डन। ठीक है, सो सिर्फ इतनी चीज याद रखनी है कि जेड़ा अमाइलोज है पहला पार्ट, ਉਹਦੇ ਵਿੱਚ C1 C4 ਲਿੰਕੇਜਸ ਹੁੰਦੀਆਂ। ਦੇਖੋ ਜਿਹੜੀ ਚੀਜ਼ ਯਾਦ ਰੱਖਣੀ ਹੈ C1 C4, ਤਾਂ ਇਦਾਂ ਹੀ ਹੁਣ ਇਹਦਾ ਜਿਹੜਾ OH ਹੈ ਉਹ ਅਗਲੇ ਦੇ ਨਾਲ ਆਊਗਾ। ਸਿਮਿਲਰਲੀ ਇਹਦਾ ਅਗਲੇ ਨਾਲ ਆਊਟ। ਡਨ ਹੋ ਗਿਆ ਰਾਜੇ। ਠੀਕ ਹੈ, ਇੱਕ ਲੀਨੀਅਰ ਪੋਲੀਮਰ ਬਣੂਗਾ, ਸਾਨੂੰ ਦਿਖੀ ਰਿਹਾ ਬਸ ਆਏ C1 C4 C1 C4 C1 C4 ਐਂਡ ਸੋ ਔਨ। ਠੀਕ ਹੈ, ਹਾਂਜੀ, ਅਮਾਈਲੋਪੈਕਟਿਨ ਚ ਕੀ ਹੋਊਗਾ? ਇਧਰ ਦੇਖੋ, ਆ ਪਹਿਲਾ ਕਾਰਬਨ ਹੈ, ਦੂਸਰਾ, ਤੀਸਰਾ, ਚੌਥਾ, ਪੰਜਵਾਂ ਤੇ ਛੇਵਾਂ। ਠੀਕ ਹੈ, C1 C4 ਲਿੰਕੇਜਸ ਵੀ ਬਣੀ ਜਾਣਗੀਆਂ ਤੇ ਕਿਸੇ ਨਾ ਕਿਸੇ ਦਾ C1 ਤੇ C6 ਵੀ ਬਣੀ ਜਾਊਗਾ, ਜਿਹਦੇ ਕਰਕੇ ਬ੍ਰਾਂਚਿੰਗ ਹੁੰਦੀ ਜਾਊਗੀ। ਠੀਕ ਹੈ ਨਾ, ਬਣਾ ਕੇ ਦਿਖਾਇਆ ਹੋਇਆ। ਦੇਖੋ ਅਮਾਈਲੋਸ 200 ਤੋਂ ਲੈ ਕੇ 1000 ਗਲੂਕੋਜ਼ ਯੂਨਿਟਸ ਹੋਣਗੇ, ਬਸ ਦੋਨਾਂ ਦੇ ਡਿਫਰੈਂਸਿਸ ਹੀ ਆ ਸਕਦੇ ਆ, ਸਾਨੂੰ ਸਟਰਕਚਰ ਨਹੀਂ ਆਊਗਾ। ਲੀਨੀਅਰ ਪੋਲੀਮਰ ਆਫ ਐਲਫਾ ਗਲੂਕੋਜ਼ ਹੈ। ਠੀਕ ਹੈ ਰਾਜੇ, ਇਨ ਵਿਚ ਦ ਗਲੂਕੋਜ਼ ਯੂਨਿਟਸ ਆਰ ਲਿੰਕਡ ਬਾਏ C1 C4 ਲਿੰਕੇਜ। ਹੋ ਗਿਆ, ਠੀਕ ਹੈ। ਡਿਫਰੈਂਸਿਸ ਫਰੋਮ ਅਮਾਈਲੋਪੈਕਟਿਨ, ਦੇਖੋ ਉਹ ਲੀਨੀਅਰ ਹੈ, ਇਹ ਹਾਈਲੀ ਬ੍ਰਾਂਚਡ। ਕਲੀਅਰ, ਮਿਲ ਗਿਆ। ਉਹਦੇ ਚ 200 ਤੋਂ 1000 ਯੂਨਿਟਸ ਨੇ, ਇਹਦੇ ਚ 2000 ਤੋਂ 3000 ਯੂਨਿਟਸ ਹੈ। ਠੀਕ ਹੈ, ਉਹਦੇ ਚ C1 C4 ਲਿੰਕੇਜ ਹੈ, ਇਹਦੇ ਵਿੱਚ C1 C4 ਦੇ ਨਾਲ ਨਾਲ C1 C6 ਵੀ ਹੈ। ਕਲੀਅਰ, ਠੀਕ ਹੈ, ਡਨ। ਸੋ ਦਿਸ ਇਜ਼ ਦ ਬੇਸਿਕ ਡਿਫਰੈਂਸ ਬਿਟਵੀਨ ਦ ਟੂ ਕੰਪੋਨੈਂਟਸ ਆਫ ਸਟਾਰਚ, ਅਮਾਈਲੋਸ ਤੇ ਅਮਾਈਲੋਪੈਕਟਿਨ। ਹੁਣ ਆਪਣੇ ਕੋਲ ਸਟਾਰਚ ਤੇ ਸੈਲੂਲੋਜ਼ ਦੇ ਵਿੱਚ ਇਹੋ ਜਿਹਾ ਕੀ ਹੋ ਜਾਂਦਾ? ਦੇਖੋ ਉਹਦੇ ਸਿਰਫ ਇੰਨਾ ਡਿਫਰੈਂਸ ਹੈ ਸਟਾਰਚ ਤੇ ਸੈਲੂਲੋਜ਼ ਦੇ ਵਿੱਚ। ਇੱਧਰ ਦੇਖੋ, ਸਾਰਾ ਕੁਝ ਸੇਮ ਹੈ, ਡਿਟੋ।
सिर्फ एनिक डिफरेंस के नाल स्ट्रक्चर के नाल अपनी बॉडी इसको डाइजेस्ट नहीं कर सकती। की डिफरेंस है? बस इतना। यानी कि डिफरेंस होया कि स्टार्च दे विच अल्फा ग्लूकोज होती है, सेलुलोज दे विच बीटा ग्लूकोज। C1 ते C4 आपस च लिंक होई जाएंगे, ठीक है? सो अपन एरी लिंकेज के में शो करांगे, देखो इतना एदा OH ते एदा H वाटर आउट। सो बेसिकली लिंकेज नो पानी शो करांगे। डन, क्लियर? हैगा लीनियर ही है, ठीक है ना? बट एदा OH नीचे है, एदा OH ऊपर है, सो तुसी लिंकेज आ शो करोगे। क्लियर? ठीक है, अच्छा। सो सेलुलोज दे विच देयर विल बी 300 टू 3000 ग्लूकोज यूनिट्स। अगेन अ लीनियर पॉलीमर, बस डिफरेंस इज कि इथे बीटा ग्लूकोज है। डन। व्हाई सेलुलोज इज इनडाइजेस्टिबल फॉर ह्यूमन बीइंग्स? सेलुलोज इज डाइजेस्टेड बाय एंजाइम, ठीक कर लो, सेलुलेज, है ना? दोनों जगह पे सेलुलोज लिखा हुआ है। Cellulose is digested by enzyme cellulase, which is produced by bacteria, which is present in the intestine of ruminants like cows, buffaloes, goats, etc. जितने भी herbivorous animals होते हैं, this bacteria are absent in the human beings, so they cannot digest cellulose. Done, easy, हो गया। And this completes your chapter. And this also completes your syllabus, finally. ठीक है? 10th November तक निपड़ते, आज के लिए टाइम हो, कितना कितनी तारीख होगी? 25। लेट हो गए, 15 दिन लेट। एक तो वो हफ्ता 10 दिन तक तुम्हारी बीच निकल गए। फिर वो उतना ना पोटेंशियल नहीं बन पाता रहे पढ़ाने का। चाहे आप लेक्चर लगा ही लीए ऑनलाइन, है ना? बट 15-20 मिनट्स बोल के ना आपदे ही मतलब ते नाइयो स्पीड बन पाती है अपर से बहुत भी क्यों।